ਸਤਿ ਸ਼੍ਰੀ ਅਕਾਲ, ਮੈਂ ਹਾਂ ਸਿਮਰਨਜੀਤ ਕੌਰ ਅਤੇ ਤੁਸੀਂ ਦੇਖ ਰਹੇ ਹੋ ਮੇਰਾ ਪਿੰਡ ਮੇਰਾ ਸ਼ਹਿਰ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਤੇ ਹੋਏ ਵਿਵਾਦ ਨੂੰ ਲੈ ਕੇ। ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਤੇ ਸੁਖਬੀਰ ਬਾਦਲ ਨੇ ਕਈ ਸਵਾਲ ਚੁੱਕੇ ਨੇ, ਗੰਭੀਰ ਇਲਜ਼ਾਮ ਲਗਾਏ ਨੇ ਤੇ ਈਡੀ ਤੇ ਸੀਬੀਆਈ ਜਾਂਚ ਦੀ ਮੰਗ ਕਰ ਦਿੱਤੀ ਹੈ, ਤਾਂ ਉੱਥੇ ਹੀ ਆਪ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਪਰ ਖੁਦ ਸੁਖਬੀਰ ਬਾਦਲ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਨੇ। ਸੁਖਬੀਰ ਬਾਦਲ ਨੂੰ SIT ਨੇ ਕੋਟਕਪੂਰਾ ਗੋਲੀਕਾਂਡ ਦੇ ਮਾਮਲੇ ਦੇ ਵਿੱਚ ਸਮਨ ਕੀਤੇ ਨੇ, ਤਾਂ ਇਸ ਤੇ ਵੀ ਸਿਆਸਤ ਖੂਬ ਪੱਕ ਰਹੀ ਹੈ। ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਤੇ ਵਿਵਾਦ ਹੋ ਗਿਆ ਹੈ। ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੇ ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਦੀ CBI ਤੇ ED ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਇਲਜ਼ਾਮ ਲਾਇਆ ਕਿ 500 ਕਰੋੜ ਦੇ ਲਈ ਪੰਜਾਬ ਦੀ ਐਕਸਾਈਜ਼ ਪਾਲਿਸੀ 'ਚ ਦਿੱਲੀ ਦੇ 2 ਸ਼ਰਾਬ ਕੰਪਨੀਆਂ ਦੀ ਮੋਨੋਪਲੀ ਬਣਾਈ ਗਈ। ਸੁਖਬੀਰ ਬਾਦਲ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਨਵੀਂ ਸ਼ਰਾਬ ਨੀਤੀ ਬਣਾਉਣ ਦੇ ਲਈ ਬੈਠਕਾਂ 'ਚ ਸ਼ਾਮਿਲ ਅਫਸਰਾਂ, ਲੀਡਰਾਂ ਅਤੇ ਸ਼ਰਾਬ ਕਾਰੋਬਾਰੀਆਂ ਦੇ ਫੋਨ ਅਤੇ ਡੇਟਾ ਤੁਰੰਤ ਜ਼ਬਤ ਕੀਤੇ ਜਾਣੇ ਚਾਹੀਦੇ ਨੇ। ਸੁਖਬੀਰ ਬਾਦਲ ਨੇ ਇਲਜ਼ਾਮ ਲਗਾਇਆ ਕਿ ਭਾਰਤ ਦੀਆਂ 2 ਕੰਪਨੀਆਂ ਬ੍ਰਿੰਕੋ ਕੰਪਨੀ ਅਤੇ ਅਨੰਤ ਵਾਈਨ ਨੂੰ ਰਿਟੇਲਰ ਨੂੰ ਸ਼ਰਾਬ ਵੇਚਣ ਦੇ ਲਈ ਮੋਨੋਪਲੀ ਦਾ ਹਿੱਸਾ ਬਣਾਇਆ ਗਿਆ। ਉਹਨਾਂ ਕਿਹਾ ਕਿ ਦਿੱਲੀ ਦੇ ਚਹੇਤੇ ਸ਼ਰਾਬ ਕਾਰੋਬਾਰੀਆਂ ਨੂੰ ਪੰਜਾਬ 'ਚ L1 ਵੀ ਦਿੱਤੇ ਗਏ। ਉਹਨਾਂ ਇਲਜ਼ਾਮ ਲਾਇਆ ਕਿ ਦਿੱਲੀ ਦੀ ਤਰਜ਼ ਤੇ ਪੰਜਾਬ 'ਚ ਵੀ ਐਕਸਾਈਜ਼ ਪਾਲਿਸੀ ਪੈਸਾ ਕਮਾਉਣ ਦੇ ਲਈ ਬਣਾਈ ਗਈ। ਇਸ ਲਈ ਰਾਘਵ ਚੱਡਾ ਤੇ ਮਨੀਸ਼ ਸਿਸੋਦੀਆ ਦੇ ਵੱਲੋਂ ਕਈ ਵਾਰ ਮੀਟਿੰਗਾਂ ਵੀ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਸਿਸੋਦੀਆ ਦੇ ਘਰ 'ਚ ਇੱਕ ਵੱਡੀ ਮੀਟਿੰਗ ਹੋਈ, ਜਿਸ 'ਚ ਰਾਘਵ ਚੱਡਾ, ਵਿਜੇ ਨਾਇਰ ਦੇ ਇਲਾਵਾ ਪੰਜਾਬ ਦੇ ਫਾਈਨੈਂਸ਼ੀਅਲ ਕਮਿਸ਼ਨਰ ਅਤੇ ਐਕਸਾਈਜ਼ ਕਮਿਸ਼ਨਰ ਵੀ ਮੌਜੂਦ ਸੀ। ਅਕਾਲੀ ਦਲ ਨੇ ਮੰਗ ਕੀਤੀ ਹੈ ਕਿ ਦਿੱਲੀ ਦੀ ਜਾਂਚ ਦਾ ਦਾਇਰਾ ਪੰਜਾਬ ਤੱਕ ਵਧਾਇਆ ਜਾਵੇ ਤੇ ਫਿਰ CBI ਅਤੇ ED ਪੰਜਾਬ ਦੀ ਐਕਸਾਈਜ਼ ਪਾਲਿਸੀ ਦੀ ਵੀ ਨਵੇਂ ਸਿਰੇ ਤੋਂ ਜਾਂਚ ਸ਼ੁਰੂ ਕਰਨ। ਆਈ ਕੰਮ ਇਹਨਾਂ ਨੇ ਦਿੱਲੀ ਕੀਤਾ, ਆਈ ਕੰਮ ਇਹਨਾਂ ਨੇ ਇੱਥੇ ਇਹਨਾਂ ਨੇ ਕੀਤਾ ਹੈ। ਤਕਰੀਬਨ 500 ਕਰੋੜ ਰੁਪਇਆ ਵਾਪਸ ਇਹਨਾਂ ਨੇ ਇਸ ਸਾਲ ਇਹਨਾਂ 2 ਕੰਪਨੀਆਂ ਤੋਂ ਲੈਣਾ, ਆਹ ਬ੍ਰਿੰਡਕੋ ਅਤੇ ਅਮਨ ਜਿਹੜੇ ਹੈਗਾ ਅਨੰਤ ਵਹੀਦਾ, 2 ਬੰਦਿਆਂ ਤੋਂ ਜਿਹਨੂੰ ਸਾਰੀ ਮੋਨੋਪਲੀ ਦਿੱਤੀ। ਹੁਣ ਆਹ ਕਿਵੇਂ ਕਹਾਣੀ ਕਿਵੇਂ ਬਣੀ? ਮੇਰੇ ਕੋਲ ਤਰੀਕਾ ਹੈ, ਜਗ੍ਹਾ ਹੈ ਜਿੱਥੇ ਮੀਟਿੰਗਾਂ ਹੋਈਆਂ। ਪਹਿਲੇ ਜੋ ਪਾਲਿਸੀ ਬਣਨੀ ਸੀ, ਪਹਿਲੇ ਰਾਘਵ ਚੱਡਾ ਮੀਟਿੰਗ ਕਰਦਾ ਸੀ। ਮੀਟਿੰਗ ਹਾਇਟ ਹੋਟਲ ਚੰਡੀਗੜ੍ਹ ਹੈ, ਹਾਇਟ ਚੰਡੀਗੜ੍ਹ ਦੇ 5ਵੇਂ ਫਲੋਰ 'ਤੇ ਸੁਈਟ ਹੈ ਜਿੱਥੇ ਮੀਟਿੰਗਾਂ ਹੁੰਦੀਆਂ ਸੀ ਸਾਰੇ ਬੰਦਿਆਂ ਨਾਲ ਅਤੇ ਅਫਸਰਾਂ ਨਾਲ ਸਾਰਿਆਂ ਨਾਲ। ਤੁਸੀਂ ਸਸੋਡੀਆ ਦੀ ਅੱਜ ਸਾਰੇ ਅਫਸਰਾਂ ਦੀ ਕਾਲ ਡਿਟੇਲ ਕਢਾ ਲਓ, ਲੋਕੇਸ਼ਨ ਕਢਾ ਲਓ। 30 ਤਰੀਕ ਮੇਨ ਨੂੰ 4 ਵਜੇ ਆ ਡਿਪਟੀ CM ਦੇ ਡਰਾਇੰਗ ਰੂਮ ਮੀਟਿੰਗ ਹੋਈ ਹੈ। ਉਹਦੇ ਬਾਅਦ ਸੈਕਿੰਡ ਫਾਈਨਲਾਈਜੇਸ਼ਨ ਵਾਸਤੇ ਮੀਟਿੰਗ ਫਿਰ ਤੋਂ ਹੋਈ 6 ਜੂਨ ਨੂੰ ਸਸੋਡੀਆ ਦੇ ਘਰੇ, ਆ 6 ਜੂਨ ਨੂੰ ਹੋਈ। ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਤੇ ਸੁਖਬੀਰ ਦੇ ਇਲਜ਼ਾਮਾਂ ਤੇ ਆਪ ਦਾ ਜਵਾਬ ਸਾਹਮਣੇ ਆਇਆ ਹੈ। ਸੁਖਬੀਰ ਬਾਦਲ ਦੇ ਇਲਜ਼ਾਮਾਂ ਨੂੰ ਆਪ ਨੇ ਬੇਬੁਨਿਆਦ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਨਵੀਂ ਐਕਸਾਈਜ਼ ਪਾਲਿਸੀ ਦੇ ਨਾਲ ਨਜਾਇਜ਼ ਸ਼ਰਾਬ ਵਿਕਰੀ ਤੇ ਰੋਕ ਲੱਗੀ ਹੈ ਤੇ ਖਜ਼ਾਨੇ 'ਚ ਵੀ ਵਾਧਾ ਹੋਇਆ। ਲੇਕਿਨ ਜਿਹੜੇ ਦਿੱਲੀ ਨੂੰ ਲੈ ਕੇ ਜੀ ਫਲਾਨਾ ਜੀ ਟਿਕਾਨਾ, ਉਹ ਸਾਰੇ ਆਰੋਪ ਜਿਹੜੇ ਆ ਉਹ ਬੇਬੁਨਿਆਦ ਹੈ, ਉਹਦੇ 'ਚ ਕੋਈ ਤੱਥ ਨਹੀਂ, ਕੋਈ ਸੱਚ ਨਹੀਂ। ਅੱਜ ਪੰਜਾਬ ਜਿਹੜੇ ਪੰਜਾਬ ਦੇ ਐਕਸਾਈਜ਼ ਡਿਪਾਰਟਮੈਂਟ ਨੂੰ ਹੁਣ ਤੱਕ 6,000 ਕਰੋੜ ਰੁਪਏ ਦੀ ਆਮਦਨ ਹੁੰਦੀ ਸੀ, ਉਹ 9,000 ਤੋਂ ਵੱਧ ਟੱਪ ਰਹੀ ਹੈ। ਕਾਂਗਰਸ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਦੇ ਬਾਅਦ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਵਿੱਚ SIT ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਲਬ ਕੀਤਾ ਹੈ। ਸੁਖਬੀਰ ਬਾਦਲ ਨੂੰ 3 ਅਗਸਤ ਨੂੰ ਸਵੇਰੇ 10:30 ਵਜੇ SIT ਦੇ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਸੁਖਬੀਰ ਬਾਦਲ ਤੋਂ 2015 ਦੇ ਗੋਲੀਕਾਂਡ ਮਾਮਲੇ ਦੇ ਬਾਰੇ ਪੁੱਛਗਿੱਛ ਕੀਤੀ ਜਾਵੇਗੀ। ਕੋਟਕਪੂਰਾ 'ਚ ਬੇਅਦਬੀ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਗੋਲੀਬਾਰੀ ਦੇ ਸਮੇਂ ਸੁਖਬੀਰ ਬਾਦਲ ਉਪ ਮੁੱਖ ਮੰਤਰੀ ਸਨ। ਗ੍ਰਹਿ ਵਿਭਾਗ ਵੀ ਉਸ ਵੇਲੇ ਸੁਖਬੀਰ ਬਾਦਲ ਦੇ ਕੋਲ ਹੀ ਸੀ। ਕੋਟਕਪੂਰਾ ਗੋਲੀਕਾਂਡ 'ਚ ਗੋਲੀਬਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਤਾਂ ਪੁਲਿਸ ਨੂੰ ਹੁਕਮ ਕਿਸ ਨੇ ਦਿੱਤੇ? SIT ਇਸ ਬਾਰੇ ਸੁਖਬੀਰ ਬਾਦਲ ਤੋਂ ਪੁੱਛਗਿੱਛ ਕਰੇਗੀ। ਇਸ ਤੋਂ ਪਹਿਲਾਂ ਵੀ ਸੁਖਬੀਰ ਬਾਦਲ ਤੋਂ ਇਸ ਬਾਰੇ ਪੁੱਛਗਿੱਛ ਹੋ ਚੁੱਕੀ ਹੈ। ਇਸ ਮਾਮਲੇ 'ਚ ADGP LK ਯਾਦਵ ਦੀ ਅਗਵਾਈ 'ਚ SIT ਸਾਬਕਾ DGP ਸੁਮੇਧ ਸੈਣੀ ਤੋਂ ਵੀ ਪੁੱਛਗਿੱਛ ਕਰ ਚੁੱਕੀ ਹੈ। ਕੋਟਕਪੂਰਾ ਦੇ ਵਿੱਚ ਗੋਲੀਬਾਰੀ ਦੇ ਸਮੇਂ ਸੁਮੇਧ ਸੈਣੀ ਪੰਜਾਬ ਦੇ DGP ਸਨ। ਸੈਣੀ ਤੋਂ SIT ਨੇ ਕਰੀਬ 4 ਘੰਟੇ ਪੁੱਛਗਿੱਛ ਕੀਤੀ ਸੀ ਤੇ ਹੁਣ ਸੁਖਬੀਰ ਬਾਦਲ ਤੋਂ ਵੀ 30 ਅਗਸਤ ਨੂੰ SIT ਇਸ ਮਾਮਲੇ 'ਚ ਪੁੱਛਗਿੱਛ ਕਰੇਗੀ। ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਵਿੱਚ SIT ਦੀ ਸਮਨਾ ਤੇ ਸੁਖਬੀਰ ਬਾਦਲ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਤਤਕਾਲੀ SDM ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ ਸੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ SIT ਜੋ ਵੀ ਜਾਂਚ ਕਰੇਗੀ ਮੈਂ ਪੂਰਾ ਸਹਿਯੋਗ ਕਰਾਂਗਾ। ਜਿਹੜਾ ਫਾਇਰਿੰਗ ਦੇ ਆਰਡਰ ਦਿੱਤੇ ਉਹ SDM ਨੇ ਦਿੱਤੇ ਹੈ, SDM ਨੇ ਰਿਟਨ ਆਰਡਰ ਹੈ। SDM
अज तक कह रहा है कि ऑर्डर मैं दिते है, मेरे तक कोई दबाव नहीं सी। सो जिन्हें ऑर्डर किए है वो अपने वर्ड्स है, अज तक किसी ना पहले कोई इंक्वायरी उन्हें अपना स्टैंड डिफरेंट किया ना हूँ किया, उन्हें समन दिते है, कोई गल नहीं, जो आवे भी देखा, सानू कोई प्रॉब्लम नहीं, ਜਦੋਂ ਸਾਨੂੰ ਆਉਣਗੇ ਅਸੀਂ ਆਪਾਂ ਖੋ ਜਾਂਗੇ, ਸਾਨੂੰ ਮੈਨੂੰ ਕੋਈ ਡਰ ਨਹੀਂ, ਸਾਨੂੰ ਕੀ ਫਰਕ ਪੈਂਦਾ। सुखबीर बादल नू एसआईटी दे सामना ते मुख्यमंत्री भगवंत मान दा बयान भी सामने आया। उन्होंने कहा है कि कानून मुताबक एसआईटी अपनी कार्रवाई कर रही है। उन्होंने कहा कि जिहड़े इस मामले दे विच जिम्मेवार होणगे सारयां दे खिलाफ एक्शन होवेगा। कोटकपूरा में जो फायरिंग हुई उस समय गृह मंत्री होम मिनिस्टर सुखबीर सिंह बादल थे। किसने उस फायरिंग का ऑर्डर दिया ये बहुत लंबे समय से लोग जो जानना चाहते हैं, क्योंकि करोड़ों भावनाएं इस सब मुद्दे से बहबल कलां बरगाड़ी बेअदबी मुद्दे से जुड़ी हुई हैं। अब सुखबीर बादल हो चाहे जो मर्जी हो, अगर एसआईटी ने बुलाना है तो किसी को भी बुला सकती है कि क्या कारण रहे, कहां थे आप जब ये घटना हुई, उस समय के गृह मंत्री थे। आप विधायक कुंवर विजय प्रताप ने एसआईटी दे वल्लों कोटकपुरा गोलीकांड मामले दे विच सुखबीर बादल नूं 30 अगस्त नूं कीते गए समना ते इतराज जतौंदिआं कहा है कि 7 साल बीत जाण दे बाद भी हाले भी समन भेजे जा रहे ने, जबकि इस मामले च तां हुण तक सुखबीर बादल नूं गिरफ्तार कर लेना चाहीदा सी। नाल ही उन्होंने कहा कि जिन्ने भी इस मामले च मुलजम ने उन्हां नूं बिना देरी कीते गिरफ्तार करना चाहीदा है। इस दे नाल ही उन्होंने बिक्रम मजीठिया नूं भी घेरिया है। कुंवर विजय प्रताप ने पुलिस की कारगुजारी ते सवाल चुकिआ ते कह दिता है कि सवाल यह भी उठता है कि इन्हां सारे मुलजमां नूं गिरफ्तार कौन करेगा। उम्मीद तो अभी कर सकते हैं लेकिन करेगा कौन। गलत यह है कि वो जेड़ा परिवार है ना जी, उस परिवार दे खिलाफ कोई बोल के राजी नहीं, कोई अफसर ही नहीं है। समन तो कर लिया, सुनो तो सही, अफसर कोई है ही नहीं जी, अफसर ही नहीं है। जेकर अफसर हुंदा तो नशे दे थोक व्यापारी दा रिमांड ले सकते सी। रिमांड मतलब कोई तैयार ही नहीं, ना तो चन्नी साहब की सरकार दे वेले, ना हुन भी अफसर ही नहीं है। अफसर जेकर कोई होगा उस परिवार के खिलाफ कोई काम ही नहीं कर सकता। एसआईटी वालों सुखबीर बादल नूं समन दे मामले दे विच सुखजिंदर रंधावा ने कुंवर विजय प्रताप नूं सवाल किते ने। उन्हां कहा कि कुंवर विजय प्रताप उस समय आईजी सी, तो उस वेले सुखबीर बादल नूं कुंवर विजय प्रताप ने गिरफ्तार क्यों नहीं किया। उन्हां कहा कि कुंवर विजय प्रताप नूं दसना चाहीदा है कि सुखबीर बादल दा सीधा नाम उन्होंने किस दे इशारे ते नहीं लिया। तो मेरा ख्याल है कि कुंवर जी ने उस दिन उस चलान में क्यों नहीं किया, इनको नाम क्यों नहीं लिया गया, इनको किसने रोका, ये बातें सब बाहर आनी चाहिए कि सरकार में उस टाइम किस आदमी ने इनको कहा, किस अथॉरिटी ने कहा कि इनको अरेस्ट नहीं करना चाहिए, क्यों आज इनको कहना पड़ रहा है। कोटकपूरा गोलीकांड मामले च अकाली दल दे प्रधान सुखबीर बादल नूं एसआईटी ने समन कीता है। इस मामले ते बीजेपी दा भी बयान सामने आया है। बीजेपी लीडर हरजीत करवाल दा कहना है कि इस मामले च सरकार नूं निरपक्ष जांच करवानी चाहीदी है ते सुखबीर बादल नूं भी जांच च सहयोग देना चाहीदा है। जांच होनी चाहीदी है पर निरपक्ष होनी चाहीदी है, इस तरह ना होवे बायस होके होवे, क्योंकि इह जे मसले बड़े सेंसिटिव मसले है। सरदार सुखबीर सिंह बादल जी नूं भी इक मेरा ख्याल है जो करनगे ही, एक मंत्री रहे हैं, एम एल ए हैगे हैं और डिप्टी सी एम रहे हैं पंजाब के, गृह मंत्रालय उन्होंने बोल देना, उन्होंने भी ये सहयोग करना चाहिए। रुकदे हैं एक छोटे जे ब्रेक दे लई ते ब्रेक तो बाद गल करांगे कि पिछली बार जदों प्रधानमंत्री मोदी पंजाब आए तो उन्होंने सुरक्षा दे विच कोताही हुई, तो उस मामले दे विच सुप्रीम कोर्ट ने की फैसला सुनाया। जनवरी 2022 नूं पीएम मोदी पंजाब आए, फिरोजपुर च उन्हां दा दौरा सी। इस दौरान उन्हां दी सुरक्षा दे विच कोताही वापरी, जिस नूं लै के सुप्रीम कोर्ट दे विच मामला चलिया, तां अज उस मामले दे विच सुनवाई हुई है। तां फिरोजपुर दे उस वेले दे एसएसपी नूं जिम्मेवार ठहराया गया है। इस ते सियासत भी खूब हुई है। बीजेपी ने उस वेले दे लीडरां दे खिलाफ कार्रवाई दी मंग कीती है। तां उधर दसदे हां कि जिथे पंजाब दे मुख मंत्री हिमाचल दे विच नवीआं गरंटियां देण दे विच लगे होए ने, तां पंजाब दे विच उन्हां दीआं ਗਰੰਟੀਆਂ ਪੂਰੀਆਂ ਨਾ ਹੋਣ ਤੇ ਐਮਪੀ ਪਰਨੀਤ ਕੌਰ ਉਹਨਾਂ ਨੂੰ ਘੇਰ ਰਹੇ ਨੇ।
ਪੰਜਾਬ ਦੇ ਫਿਰੋਜ਼ਪੁਰ ਚ 5 ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਦੇ ਦੌਰਾਨ ਸੁਰੱਖਿਆ ਚ ਕੁਤਾਈ ਮਾਮਲੇ ਚ ਸੁਪਰੀਮ ਕੋਰਟ ਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਚ 5 ਰਿਟਾਇਰਡ ਜੱਜਾਂ ਦੀ ਕਮੇਟੀ ਨੇ ਰਿਪੋਰਟ ਸੌਂਪੀ ਹੈ, ਜਿਸ ਚ ਫਿਰੋਜ਼ਪੁਰ ਦੇ SSP ਹਰਮਨਦੀਪ ਹੰਸ ਤੇ ਆਪਣੀ ਡਿਊਟੀ ਸਹੀ ਢੰਗ ਨਾਲ ਨਾ ਨਿਭਾਉਣ ਦੇ ਦੋਸ਼ ਨੇ ਤੇ SSP ਹਰਮਨਦੀਪ ਹੰਸ ਕਾਨੂੰਨ ਵਿਵਸਥਾ ਬਣਾਈ ਰੱਖਣ ਚ ਅਸਫਲ ਹੋਏ ਨੇ। PM ਦੀ ਸੁਰੱਖਿਆ ਚ ਤੈਨਾਤ ਕੇਂਦਰ ਦੇ ਅਫਸਰਾਂ ਨੂੰ ਪੁਲਿਸ ਨੇ ਸਹਿਯੋਗ ਨਹੀਂ ਦਿੱਤਾ ਹੈ। SSP ਨੂੰ PM ਦੇ ਰੂਟ ਬਾਰੇ 2 ਘੰਟੇ ਪਹਿਲਾਂ ਸੂਚਨਾ ਦਿੱਤੀ ਜਾ ਚੁੱਕੀ ਸੀ, ਇਸ ਦੇ ਬਾਵਜੂਦ ਵੀ ਉਹਨਾਂ ਨੇ ਰੂਟ ਕਲੀਅਰ ਨਹੀਂ ਕਰਵਾਇਆ। ਸੁਪਰੀਮ ਕੋਰਟ ਦੇ ਵੱਲੋਂ ਬਣਾਈ ਜਸਟਿਸ ਇੰਦੂ ਮਹਲੋਤਰਾ ਦੀ ਰਿਪੋਰਟ 'ਚ ਦੱਸਿਆ ਗਿਆ ਹੈ ਕਿ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਪ੍ਰਧਾਨ ਮੰਤਰੀ ਮੋਦੀ ਦੀ ਸੁਰੱਖਿਆ ਨੂੰ ਲੈ ਕੇ ਪੁਲਿਸ ਫੋਰਸ ਨੂੰ ਬਿਹਤਰ ਟ੍ਰੇਨਿੰਗ ਦੇਣ ਦੇ ਲਈ ਜ਼ਰੂਰਤ 'ਤੇ ਜ਼ੋਰ ਦਿੱਤਾ ਹੈ ਤੇ ਨਾਲ ਹੀ ਸੁਪਰੀਮ ਕੋਰਟ ਨੇ ਪੂਰੇ ਮਾਮਲੇ ਦੀ ਰਿਪੋਰਟ ਕੇਂਦਰ ਸਰਕਾਰ ਨੂੰ ਭੇਜੀ ਹੈ ਤੇ ਉੱਥੇ ਹੀ ਇਸ ਨੂੰ ਲੈ ਕੇ ਕਮੇਟੀ ਬਣਾਉਣ ਦੇ ਲਈ ਵੀ ਕਿਹਾ। 5 ਜਨਵਰੀ ਨੂੰ ਫਿਰੋਜ਼ਪੁਰ 'ਚ ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਦੌਰਾਨ ਸੁਰੱਖਿਆ 'ਚ ਕੁਤਾਈ ਦੇ ਮਾਮਲੇ 'ਚ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ, ਜਿਸ 'ਚ ਸੁਪਰੀਮ ਕੋਰਟ ਨੇ ਫਿਰੋਜ਼ਪੁਰ ਦੇ ਤਤਕਾਲੀ SSP ਨੂੰ ਫਟਕਾਰ ਲਗਾਈ ਹੈ, ਜਿਸ ਦਾ BJP ਨੇ ਸਵਾਗਤ ਕੀਤਾ। BJP ਲੀਡਰ ਹਰਜੀਤ ਗਰੇਵਾਲ ਦਾ ਕਹਿਣਾ ਹੈ ਕਿ ਉਸ ਵੇਲੇ ਦੇ ਫਿਰੋਜ਼ਪੁਰ ਦੇ SSP ਦੇ ਨਾਲ ਨਾਲ ਮਾਮਲੇ 'ਚ ਉਸ ਵੇਲੇ ਦੇ ਲੀਡਰਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਬੁੱਧਵਾਰ ਨੂੰ ਵੀ PM ਮੋਦੀ ਪੰਜਾਬ ਆਏ ਪਰ ਸੁਰੱਖਿਆ ਪੂਰੀ ਚੌਕਸ ਸੀ ਤੇ 5 ਜਨਵਰੀ ਨੂੰ ਜੋ ਹੋਇਆ ਉਸ ਵੇਲੇ ਦੇ ਲੀਡਰਾਂ ਦੇ ਇਸ਼ਾਰੇ 'ਤੇ ਹੋਇਆ ਸੀ। ਪੰਜਾਬ ਸਰਕਾਰ ਨੇ ਆਪਣੇ ਜਿਹੜੇ ਡਿਊਟੀ ਹੈ ਉਹਨਾਂ ਦੀ ਅਤੇ ਉਸ ਦਾ ਵੀ ਸਤਿਕਾਰ ਕੀਤਾ ਅਤੇ ਅੱਛੀ ਗੱਲ ਆ, ਪਰ ਉਹਨਾਂ ਦੇ ਖਿਲਾਫ ਕਾਰਵਾਈ ਇੱਕਦਮ ਹੋਣੀ ਚਾਹੀਦੀ ਹੈ ਔਰ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਔਰ ਉਹਨਾਂ ਉਸ ਵੇਲੇ ਦੇ ਮਿਨਿਸਟਰਾਂ 'ਤੇ ਵੀ ਲੈਣਾ ਚਾਹੀਦਾ ਜਾਂ ਹੋਮ ਮਿਨਿਸਟਰ 'ਤੇ ਵੀ ਜਾਂ CM 'ਤੇ ਵੀ, ਜਿਨ੍ਹਾਂ ਨੇ ਉਸ ਤੋਂ ਬਾਅਦ ਵੀ ਬੇਸ਼ਰਮੀ ਨਾਲ ਬਿਆਨ ਦਿੱਤੇ ਔਰ ਉਹ ਬਿਆਨ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਸੀਗੇ ਜਿਹਦੇ ਨਾਲ ਕੋਈ ਵੀ ਮਤਲਬ ਲੋਕਤਾਂਤਰਿਕ ਆਚਰਣ ਨਹੀਂ ਸੀ, ਮਰਿਆਦਾ ਦਾ ਆਚਰਣ ਨਹੀਂ ਸੀ। ਆਮ ਆਦਮੀ ਪਾਰਟੀ ਦਾ ਮਿਸ਼ਨ ਹਿਮਾਚਲ ਜਾਰੀ ਹੈ। ਹਿਮਾਚਲ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਉਨਾ ਪਹੁੰਚੇ ਨੇ। ਇਸ ਮੌਕੇ ਮੁੱਖ ਮੰਤਰੀ ਪੰਜਾਬ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੀ ਤਰਜ਼ ਤੇ ਹਿਮਾਚਲ 'ਚ ਵੀ ਸੁਧਾਰ ਕੀਤਾ ਜਾਵੇਗਾ। ਹਿਮਾਚਲ 'ਚ ਚੰਗੀ ਸਿਹਤ ਸੁਵਿਧਾ ਦੇਣ ਦਾ ਦਾਅਵਾ ਕੀਤਾ ਹੈ। ਹਿਮਾਚਲ 'ਚ ਸ਼ਹੀਦਾਂ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦੇਣ ਦਾ ਵੀ ਦਾਅਵਾ ਕੀਤਾ ਹੈ। ਇਸ ਮੌਕੇ ਉਹਨਾਂ ਨੇ ਵਿਰੋਧੀਆਂ 'ਤੇ ਜੰਮ ਕੇ ਨਿਸ਼ਾਨੇ ਵੀ ਸਾਧੇ ਨੇ। ਪੈਟਰੋਲ ਡੀਜ਼ਲ ਮਹਿੰਗਾਈ ਦੇ ਮੁੱਦੇ 'ਤੇ BJP ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਦੇਸ਼ ਦੀ ਜਨਤਾ 24 ਘੰਟੇ ਟੈਕਸ ਦਿੰਦੀ ਹੈ ਤਾਂ ਪੈਸਾ ਕਿੱਥੇ ਜਾਂਦਾ। जैसा दिल्ली में कामयाब अरविंद केजरीवाल जी की अगुवाई में हेल्थ सिस्टम चल रहा है, जैसा पंजाब में हम शुरू कर चुके हैं हॉस्पिटल, आम आदमी क्लिनिक, डिस्पेंसरियां, जैसा दिल्ली और पंजाब में हो चुका है बिल्कुल उससे भी ज्यादा अपडेटेड ਹਿਮਾਚਲ ਪ੍ਰਦੇਸ਼ ਮੈਂ ਅੱਜ ਗਰੰਟੀ ਦੇਣ ਆਇਆ। ਪਟਿਆਲਾ 'ਚ MP ਪਰਨੀਤ ਕੌਰ ਦੀ ਅਗਵਾਈ 'ਚ ਮਹਿਲਾਵਾਂ ਨੇ ਪ੍ਰਦਰਸ਼ਨ ਕੀਤਾ ਹੈ। ਵਾਅਦਾ ਪੂਰਨ ਹੋਣ 'ਤੇ ਸਰਕਾਰ ਦੇ ਖਿਲਾਫ਼ ਪਟਿਆਲਾ 'ਚ ਔਰਤਾਂ ਨੇ ਰੋਸ ਮਾਰਚ ਕੱਢਿਆ। MP ਪਰਨੀਤ ਕੌਰ ਸਣੇ ਔਰਤਾਂ ਦੇ ਵੱਲੋਂ ਆਪ ਸਰਕਾਰ ਦੀ 1,000 ਰੁਪਇਆ ਦੇਣ ਦੀ ਗਰੰਟੀ ਪੂਰੀ ਨਾ ਹੋਣ 'ਤੇ ਵਿਰੋਧ ਜਤਾਇਆ ਗਿਆ ਅਤੇ ਪਟਿਆਲਾ DC ਨੂੰ ਮੰਗ ਪੱਤਰ ਸੌਂਪਿਆ ਗਿਆ। MP ਪਰਨੀਤ ਕੌਰ ਦਾ ਕਹਿਣਾ ਹੈ ਕਿ ਸਰਕਾਰ ਨੇ ਮਹਿਲਾਵਾਂ ਨੂੰ 1,000 ਰੁਪਇਆ ਨਾ ਦੇ ਕੇ ਔਰਤਾਂ ਦੇ ਨਾਲ ਧੋਖਾ ਕੀਤਾ ਹੈ। ਪਰਨੀਤ ਕੌਰ ਨੇ ਮਹਿਲਾਵਾਂ ਨੂੰ 1,000 ਰੁਪਏ ਦੇਣ ਦੇ ਵਾਅਦੇ 'ਤੇ ਸਰਕਾਰ ਨੂੰ 1 ਮਹੀਨੇ ਦਾ ਅਲਟੀਮੇਟਮ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ 1 ਮਹੀਨੇ ਦੇ ਅੰਦਰ ਵਾਅਦਾ ਪੂਰਾ ਨਾ ਹੋਇਆ ਤਾਂ ਮਹੀਨੇ ਬਾਅਦ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। MP ਪਰਨੀਤ ਕੌਰ ਨੇ ਸਰਕਾਰ ਦੀ ਕਾਰਗੁਜ਼ਾਰੀ 'ਤੇ ਸਵਾਲ ਚੁੱਕਦਿਆਂ ਕਿਹਾ ਕਿ ਹਾਲੇ ਤੱਕ ਸਰਕਾਰ ਆਪਣਾ ਕੀਤਾ ਕੋਈ ਵੀ ਵਾਅਦਾ ਪੂਰਾ ਨਹੀਂ ਕਰ ਪਾਈ ਹੈ। ਆਮ ਆਦਮੀ ਨੂੰ ਇਹ ਹੈ ਕਿ ਸਾਡਾ ਜੀਵਨ ਕਿਸ ਤਰ੍ਹਾਂ ਸੁਖਤ ਹੋ ਰਿਹਾ, ਸਾਡੀ 1-1 ਮਹਿਲਾ ਨੂੰ ਇਹ ਹੈ ਕਿ ਸਾਡਾ ਹੱਕ ਜਿਹੜਾ 1,000 ਰੁਪਏ ਦਾ ਉਹ ਕਿੱਥੇ ਗਿਆ। ਇਹ ਚੀਜ਼ਾਂ ਤੁਸੀਂ ਪੂਰੀ ਕਰੋ, ਨਾਲ ਦੀ ਨਾਲ ਜਿਹੜੇ ਲਾਅ ਐਂਡ ਆਰਡਰ ਦਾ ਪ੍ਰੋਬਲਮ ਆ ਉਹਨੂੰ ਲੱਗੇ ਰਹਿਣ ਦਿਓ। ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਗੱਲ ਕਰਾਂਗੇ ਮੂਸੇਵਾਲਾ ਨੂੰ ਇਨਸਾਫ ਦਵਾਉਣ ਦੇ ਲਈ ਕੱਢੇ ਗਏ ਕੈਂਡਲ ਮਾਰਚ ਦੀ। ਮੂਸੇਵਾਲਾ ਨੂੰ ਇਨਸਾਫ ਦਵਾਉਣ ਦੇ ਲਈ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਦੌਰਾਨ ਸੋਨੀਆ ਮਾਨ ਦੇ ਵੱਲੋਂ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਗਏ। ਹਾਲਾਂਕਿ ਮੂਸੇਵਾਲਾ ਦੇ ਮਾਪਿਆਂ ਨੇ ਕੇਂਦਰ ਸਰਕਾਰ ਤੋਂ ਹੀ ਇਨਸਾਫ ਦੀ ਮੰਗ ਕੀਤੀ ਹੈ ਤੇ ਨਾਲ ਹੀ ਦੱਸਦੇ ਹਾਂ ਕਿ ਵਿਜੀਲੈਂਸ ਦੇ ਵੱਲੋਂ ਪੰਜਾਬ ਦੇ AIG ਦੇ ਘਰ ਇੰਸਪੈਕਸ਼ਨ ਕੀਤੀ ਗਈ। AIG ਨੇ ਵੀ ਆਪਣਾ ਪੱਖ ਰੱਖਿਆ ਤਾਂ ਉੱਧਰ ਹੀ ਦੱਸਦੇ ਹਾਂ ਕਿ ਵਿਜੀਲੈਂਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਲਈ ਉਹਨਾਂ ਦੇ ਸਮਰਥਕ ਤੇ ਉਹਨਾਂ ਦੇ ਸ਼ਿਕਾਇਤਕਰਤਾ ਦੋਵੇਂ ਵਿਜੀਲੈਂਸ ਦਫ਼ਤਰ ਦੇ ਬਾਹਰ ਬੈਠੇ ਸੀ ਤਾਂ ਇਸ ਦੌਰਾਨ ਉਹਨਾਂ ਦੇ ਵਿੱਚ ਆਪਸੀ ਭਿੜੰਤ ਹੋਈ ਹੈ। ਕੀ ਇਹ ਪੂਰਾ ਮਾਮਲਾ ਦਿਖਾਉਂਦੇ ਹਾਂ ਰਿਪੋਰਟ ਦੇ ਵਿੱਚ।
ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ ਆਪਣੇ ਪੁੱਤ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਉਸਦੇ ਮਾਪਿਆਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਮੂਸੇਵਾਲਾ ਦੇ ਪੁਸ਼ਤੈਨੀ ਘਰ ਤੋਂ ਸ਼ੁਰੂ ਹੋ ਕੇ ਇਹ ਕੈਂਡਲ ਮਾਰਚ ਮੂਸੇਵਾਲਾ ਦੇ ਅੰਤਿਮ ਸੰਸਕਾਰ ਵਾਲੀ ਥਾਂ ਤੱਕ ਕੱਢਿਆ ਗਿਆ। ਜਿਵੇਂ ਕੈਂਡਲ ਮਾਰਚ ਮੂਸੇਵਾਲਾ ਦੀ ਸਮਾਰਕ ਤੇ ਪਹੁੰਚਿਆ ਤਾਂ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ ਮੋਮਬੱਤੀਆਂ ਜਗਾ ਕੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਵੱਡੀ ਗਿਣਤੀ 'ਚ ਸਿੱਧੂ ਨੂੰ ਚਾਹੁਣ ਵਾਲੇ ਸਮਰਥਕ ਕੈਂਡਲ ਮਾਰਚ ਦੇ ਨਾਲ ਜੁੜੇ। ਵਿਜੀਲੈਂਸ ਬਿਊਰੋ ਦੀ ਟੀਮ ਪੰਜਾਬ ਪੁਲਿਸ ਦੇ AIG ਆਸ਼ੀਸ਼ ਕਪੂਰ ਦੇ ਘਰ ਪਹੁੰਚੀ। ਦੱਸਿਆ ਜਾ ਰਿਹਾ ਕਿ ਪੰਜਾਬ ਵਿਜੀਲੈਂਸ ਬਿਊਰੋ ਦੀ ਟੀਮ AIG ਆਸ਼ੀਸ਼ ਕਪੂਰ ਦੇ ਸੈਕਟਰ 88 ਸਥਿਤ ਮਕਾਨ ਨੰਬਰ 2010 'ਚ ਪਹੁੰਚੀ ਹੈ ਤੇ ਉਹਨਾਂ ਦੇ ਘਰ ਦੀ ਇੰਸਪੈਕਸ਼ਨ ਕੀਤੀ ਹੈ। ਇਸ ਤੇ AIG ਆਸ਼ੀਸ਼ ਕਪੂਰ ਦਾ ਪੱਖ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੇਰੇ ਘਰ 'ਚ ਵਿਜੀਲੈਂਸ ਦੀ ਟੀਮ ਪਹੁੰਚੀ ਹੈ, ਉਹਨਾਂ ਨੇ ਮੇਰੇ ਘਰ ਦੀ ਇੰਸਪੈਕਸ਼ਨ ਕੀਤੀ ਤੇ ਕੁਝ ਮੈਜ਼ਰਮੈਂਟ ਕੀਤੀਆਂ ਨੇ। ਮੈਂ ਇਸ ਜਗ੍ਹਾ 'ਤੇ ਘਰ ਬਣਾਇਆ, ਪੈਸਾ ਲਗਾਇਆ। ਇਸ ਬਾਬਤ ਕਿਸੇ ਨੇ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ ਹੈ। ਬਤੌਰ ਪੁਲਿਸ ਅਫਸਰ ਮੈਂ ਕਈ ਵੱਡੇ ਕੇਸਾਂ ਦੀ ਜਾਂਚ ਕੀਤੀ ਹੈ, ਇਸ ਲਈ ਕੁਝ ਲੋਕ ਮੈਨੂੰ ਟਾਰਗੇਟ ਕਰ ਰਹੇ ਨੇ, ਪਰ ਵਿਜੀਲੈਂਸ ਜੋ ਵੀ ਜਾਂਚ ਕਰਦੀ ਹੈ ਤਾਂ ਮੈਂ ਵਿਜੀਲੈਂਸ ਦੇ ਨਾਲ ਪੂਰਾ ਸਹਿਯੋਗ ਦੇਵਾਂਗਾ ਤੇ ਜੇ ਮੈਂ ਕੁਝ ਗਲਤ ਕੀਤਾ ਹੈ ਤਾਂ ਮੇਰੇ 'ਤੇ ਕਾਰਵਾਈ ਕਰ ਸਕਦੇ ਨੇ। ਲੁਧਿਆਣਾ ਦੇ ਵਿਜੀਲੈਂਸ ਦਫ਼ਤਰ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਵਿਜੀਲੈਂਸ ਦੇ ਵੱਲੋਂ ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ 'ਚ ਗ੍ਰਿਫਤਾਰ ਕੀਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਖਿਲਾਫ਼ ਸ਼ਿਕਾਇਤ ਕਰਨ ਵਾਲੇ ਗੁਰਪ੍ਰੀਤ ਸਿੰਘ ਤੇ ਆਸ਼ੂ ਦੇ ਸਮਰਥਕ ਆਪਸ 'ਚ ਭਿੜ ਗਏ। ਦੱਸਿਆ ਜਾ ਰਿਹਾ ਕਿ ਆਸ਼ੂ ਸਮਰਥਕ ਸੰਨੀ ਪੱਲਾ ਨੇ ਸ਼ਿਕਾਇਤਕਰਤਾ ਨੂੰ ਮਾੜੀ ਸ਼ਬਦਾਵਲੀ ਵਰਤੀ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਗੁਰਪ੍ਰੀਤ ਸਿੰਘ ਤੇ ਬਾਕੀ ਛੋਟੇ ਠੇਕੇਦਾਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਮਾਮਲਾ ਵੱਧ ਗਿਆ ਤੇ ਦੋਵੇਂ ਧਿਰਾਂ ਆਪਸ 'ਚ ਭਿੜ ਗਈਆਂ। ਕੋਈ ਸਾਨੂੰ ਅੱਖਾਂ ਨਜ਼ਰ ਕੱਢ ਕੇ ਦੇਖਦਾ, ਕੋਈ ਜਾਂਦਾ, ਕੋਈ ਸਾਰੇ ਨਹੀਂ ਮੈਂ ਕਹਿ ਰਿਹਾ, ਕੋਈ ਸ਼ਖਸ ਕੋਈ ਫਾਲਤੂ ਦਾ ਕਮੈਂਟ ਕਰਦਾ ਹੈ ਜੋ ਕਿ ਸਾਨੂੰ ਅੱਛਾ ਨਹੀਂ ਲੱਗਿਆ। ਅਸੀਂ ਸੋਚਿਆ ਵੀ ਅਸੀਂ ਵੀ ਆਪਣੇ ਵੱਲੋਂ, ਸਾਨੂੰ ਇਹ ਲੱਗਦਾ ਵੀ ਸਾਡੀ ਇਨਵੈਸਟੀਗੇਸ਼ਨ ਜੋ ਚੱਲ ਰਹੀ ਉਹਨੂੰ ਪ੍ਰਭਾਵਿਤ ਕਰਨ ਲਈ ਇਹ ਸਭ ਕੁਝ ਜ਼ੋਰ ਜ਼ਬਰਦਸਤੀ ਕੀਤੀ ਜਾ ਰਹੀ ਹੈ ਅਤੇ ਸਾਡਾ ਵੀ ਸੰਵਿਧਾਨਿਕ ਰਾਈਟ ਹੈ, ਅਸੀਂ ਵੀ ਪੈਰਲਰ ਆਪਣਾ ਬੈਠਾਂਗੇ। ਪੰਜਾਬ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤੇ ਸਾਬਕਾ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਲੱਗ ਰਹੇ 2500 ਕਰੋੜ ਰੁਪਏ ਦੇ ਕਥਿਤ ਇਲਜ਼ਾਮਾਂ ਤੋਂ ਬਾਅਦ ਖੁਰਾਕ ਸਪਲਾਈ ਵਿਭਾਗ ਦੇ ਇੱਕ ਅਧਿਕਾਰੀ ਸ਼ਿਵਰਾਜ ਖੰਨਾ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਕਪਲੇ 2500 ਕਰੋੜ ਰੁਪਏ ਦੇ ਨਹੀਂ ਸਗੋਂ 25,000 ਕਰੋੜ ਰੁਪਏ ਦੇ ਹੋ ਸਕਦੇ ਨੇ ਤੇ ਵਿਜੀਲੈਂਸ ਨੂੰ ਇਸ ਸਾਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। AFSO ਸ਼ਿਵਰਾਜ ਖੰਨਾ ਨੇ ਕਿਹਾ ਕਿ ਇਹ ਤਾਂ ਇਕੱਲਾ ਟੈਂਡਰ ਘਪਲਾ ਸਾਹਮਣੇ ਆਇਆ ਹੈ, ਇਸ ਤੋਂ ਇਲਾਵਾ ਬਾਰਦਾਨੇ ਦੀ ਖਰੀਦ, ਮਿਡ ਡੇ ਮੀਲ ਸਮੇਤ ਹੋਰ ਕਈ ਕੰਮਾਂ 'ਚ ਕਪਲੇ ਹੋਏ ਨੇ ਤੇ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਬੂਤ ਉਹਨਾਂ ਦੇ ਕੋਲ ਮੌਜੂਦ ਨੇ ਤੇ ਜੇਕਰ ਵਿਜੀਲੈਂਸ ਜਾਂ ਵਿਭਾਗ ਦੇ ਅਧਿਕਾਰੀ ਉਹਨਾਂ ਨੂੰ ਬੁਲਾਉਣਗੇ ਤਾਂ ਉਹ ਇਹ ਸਬੂਤ ਉਹਨਾਂ ਦੇ ਸਾਹਮਣੇ ਵੀ ਰੱਖਣਗੇ। ਮੈਂ ਆਪਣੀ ਜਿਵੇਂ ਵੀਡੀਓ ਦੇ ਵਿੱਚ ਦਾਅਵਾ ਕਰ ਰਿਹਾ ਵਾਂ ਕਿ ਇਹ ਘੁਟਾਲਾ 2500 ਕਰੋੜ ਦਾ ਨਹੀਂ 25,000 ਕਰੋੜ ਦਾ, ਇਹ ਜਾਂਚ ਕੀਤੀ ਜਾਵੇ। ਮੈਨੂੰ ਜੇ ਸਰਕਾਰ ਬੁਲਾਵੇਗੀ ਤੇ ਮੈਂ ਉਹਦੇ ਵਿੱਚ ਦੱਸਾਂਗਾ ਕਿ ਇਹਨਾਂ ਇਹਨਾਂ ਪਹਿਲੂਆਂ ਨੂੰ ਫੜੋ ਤੇ ਇਹ ਪਹਿਲੂ ਫੜ ਕੇ ਜਾਂਚ ਕਰੋ ਤੇ ਇਹ ਅਫਸਰ ਵਿੱਚ ਇਨਵੋਲਵ ਨੇ ਇਹਨਾਂ ਤੋਂ ਵੀ ਗੰਭੀਰਤਾ ਨਾਲ ਤੇ ਸਖਤੀ ਨਾਲ ਜਾਂਚ ਕਰੋ। ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ ਤੇ ਬ੍ਰੇਕ ਤੋਂ ਬਾਅਦ ਗੱਲ ਕਰਾਂਗੇ ਪੰਜਾਬ ਦੇ ਲਾਅ ਐਂਡ ਆਰਡਰ ਦੀ। ਪੰਜਾਬ 'ਚ ਆਏ ਦਿਨ ਦਰਦਨਾਕ ਘਟਨਾਵਾਂ ਵਾਪਰ ਰਹੀਆਂ ਨੇ, ਲਗਾਤਾਰ ਲਾਅ ਐਂਡ ਆਰਡਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਜਲੰਧਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ, 2 ਨਰਸਾਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ, ਜਿਸ 'ਚ ਇੱਕ ਨਰਸ ਦੀ ਮੌਤ ਹੋ ਗਈ ਤੇ ਇੱਕ ਹਾਲੇ ਵੀ ਗੰਭੀਰ ਹਾਲਤ 'ਚ ਹੈ। ਜਲੰਧਰ ਦੇ ਨਿੱਜੀ ਹਸਪਤਾਲ 'ਚ ਨਰਸ ਦੇ ਕਤਲ ਮਾਮਲੇ 'ਚ ਪੁਲਿਸ ਦੇ ਵੱਲੋਂ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸ਼ੁੱਕਰਵਾਰ ਨੂੰ ਪੁਲਿਸ ਦੇ ਵੱਲੋਂ ਸਾਰੇ ਮਾਮਲੇ ਦਾ ਖੁਲਾਸਾ ਕੀਤਾ ਜਾਵੇਗਾ। ਇਹ ਕਤਲ ਕਿਵੇਂ ਹੋਇਆ ਤੇ ਕਿਉਂ ਕੀਤਾ ਗਿਆ ਇਸ ਬਾਰੇ ਪੁਲਿਸ ਖੁਲਾਸਾ ਕਰੇਗੀ। ਦੱਸ ਦਈਏ ਕਿ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ 2 ਨਰਸਾਂ ਤੇ ਕੁਝ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ 'ਚ ਇੱਕ ਨਰਸ ਦੀ ਮੌਤ ਹੋ ਗਈ ਸੀ ਤੇ ਇੱਕ ਹਾਲੇ ਵੀ ਗੰਭੀਰ ਹਾਲਤ ਦੇ ਵਿੱਚ ਦੱਸੀ ਜਾ ਰਹੀ ਹੈ, ਜਿਸ ਦਾ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ। ਮ੍ਰਿਤਕ ਨਰਸ ਬਲਜਿੰਦਰ ਕੌਰ ਬਿਆਸ ਦੀ ਰਹਿਣ ਵਾਲੀ ਸੀ ਤੇ ਫਗਵਾੜਾ ਨਿਵਾਸੀ ਜੋਤੀ ਦੀ ਹਾਲਤ ਗੰਭੀਰ ਬਣੀ ਹੋਈ ਹੈ।
पठानकोट पुलिस ने पंजाब च देसी कट्टा ते कारतूस दा धंधा करने वाले गिरोह दा पर्दाफाश किया है। एक देसी कट्टा ते चार जिंदा कारतूस दे समेत पुलिस ने चार लोगों नूं गिरफ्तार किया। जानकारी मुताबक ए देसी पिस्तौल उत्तर प्रदेश तो खरीद के पंजाब दे वख-वख हिस्सियां च वेचदे सी। फिलहाल पुलिस ने चार लोगों ते मामला दर्ज करके कार्रवाई शुरू कर दी है। इन्हां पकड़े गए लोगों दे विचों एक शिवसेना पंजाब दे उत्तर भारत चेयरमैन ते हिमाचल दे इंचार्ज भी ने, जिन्हां ने पिस्तौल इन्हां लोगों तो खरीदिया सी। ਹੋਰ ਜਿਹੜਾ ਪਿਸਟਲ ਵੇਚਿਆ ਸੀਗਾ ਜਿਹੜੀ ਅੱਜ ਪੁੱਛਗਿੱਛ ਦੇ ਵਿੱਚ ਆਇਆ, ਇੱਥੇ ਦੇ ਸਤੀਸ਼ ਮਹਾਜਨ ਹੈ ਜੋ ਸ਼ਿਵ ਸੈਨਾ ਦੇ ਹੈਗੇ ਆ, ਉਹਨਾਂ ਦਾ ਨਾਂ ਵੀ ਆਇਆ ਕਿ ਉਹਨਾਂ ਨੇ 5500 ਰੁਪਏ 'ਚ ਜਿਹੜਾ ਇਹਨਾਂ ਨੇ ਪਿਸਟਲ ਖਰੀਦਿਆ, ਕੱਟਾ ਦੇਸੀ ਜਿਹੜਾ ਹੁੰਦਾ। ਮੁਕਤਸਰ 'ਚ ਚੋਰ ਪੁਲਿਸ ਤੋਂ ਬੇਖੌਫ ਨੇ। ਪਿੰਡ ਬੱਲਭਗੜ੍ਹ 'ਚ ਕਰੀਬ ਰਾਤ 1 ਵਜੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਤੇ 2.5 ਲੱਖ ਦੀ ਨਕਦੀ ਤੇ 35 ਤੋਲੇ ਸੋਨਾ ਲੈ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਰਾਤ ਉਹਨਾਂ ਦੇ ਘਰੇ ਕੋਈ 12-1 ਵਜੇ ਦੇ ਅਰਾਊਂਡ ਕੋਈ ਬੰਦੇ ਆਏ ਹੈ ਤੇ ਉਹਨਾਂ ਦੇ ਘਰ 'ਚੋਂ ਕੋਈ ਸੋਨਾ ਸੀ ਉਹਨਾਂ ਦਾ ਤੇ ਕੈਸ਼ ਸੀ ਉਹ ਲੈ ਗਏ ਉਹ। तलवाड़ा दे पौंग डैम दी महाराणा प्रताप झील च पानी दा पद्धर वध्या, जिस नूं लै के BBMB प्रशासन ने चंडीगढ़ ते पंजाब दे सारे जिलियां दे DCs अते SDMs नूं एडवाइजरी जारी कीती है। उन्हें कहा कि हिमाचल च बरसात दे कारण झील च पानी दा वाधा हो रहा है, जिस दे मद्देनजर किसी भी समय पौंग डैम चो पानी छड्या जा सकता है। उत्थे SDM मुकेरियां कमलजीत सिंह ने स्पष्ट किया है कि 25 ते 26 अगस्त नूं BBMB बोर्ड दे वल्लों पौंग तो पानी छड्या जा सकता है, जिस नूं लै के प्रशासन दे वल्लों पूरियां तैयारियां कीतियां गईयां ने। अपील की गई है कि ब्यास नदी के नेड़े ना जान। इसमें जो हमारे पास वेदर फोरकास्ट आया है, जो BBMB अथॉरिटी से भी हमें पता चला है कि 25 और 26 अगस्त को तकरीबन ऐसा वेदर फोरकास्ट है कि पानी छोड़ने की नौबत पौंग डैम से आ सकती है, तो उसको लेकर हमने सारे सब डिवीजन में अलर्ट भी कर दिया है और जो भी हमारी तैयारियाँ अलग अलग सेक्टर मैजिस्ट्रेट BDO सर्कल रेवेन्यू ऑफिस सबको अलर्ट कर दिया है। मेरा पिंड मेरा शहर प्रोग्राम दे विच नई देश दुनिया दियां बाकी खबरां दे लई देखते रहो ABP सांझा।